हाँ जी दोस्तों, आज तुहाडे लई लैके आए हैं पंजाब के पिछले सालों में जो भी पेपर होए ने, जां थापर यूनीवर्सिटी ने लए जां किसी होर एजेंसी ने लए, उनके जिहड़े कंप्यूटर के क्वेश्चन आए हैं वो सारे कवर किए गए हैं। जो थोड़े बहुत पेपर रह गए हैं अगली वीडियो के भी कवर कर दिए जाएंगे, ठीक है जी। ये सारे जो क्वेश्चन होंगे जो हम अगले एग्जाम होने उन्होंने इंपॉर्टेंट होंगे, ठीक है जी। अपना पहला क्वेश्चन है द कोड फॉर ए वेब पेज इज रिटन बाय यूजिंग विच वन ऑफ द फॉलोइंग लैंग्वेज, इन आंसर है HTML, ठीक है जी। अगला क्वेश्चन है द अबिलिटी टू कंबाइन द नेम एंड एड्रेसेस विद द स्टैंडर्ड डॉक्यूमेंट इज कॉल्ड मेल मर्ज। थर्ड क्वेश्चन है इन ऑर्डर टू टेल MS Excel दैट ए फॉर्मूला इज बीइंग एंटर्ड इन ए सेल विद विच वन ऑफ द फॉलोइंग ऑपरेटर मस्ट द ऑपरेटर ऑपरेशन बिगन, इन द आंसर है जी इक्वल टू द साइन, ठीक है जी। अगला क्वेश्चन है विच वन ऑफ द फॉलोइंग आर टेबल टैक्स, इन आंसर है टेबल थ्रेड TR and TD, ऑप्शन ए। पंजवा क्वेश्चन है विच वन ऑफ द फॉलोइंग एप्लीकेशन अलाउ द यूजर टू व्यू अ वैब पेज, इन आंसर है जी इंटरनेट ब्राउजर ए। अगला छेवा क्वेश्चन है इन MS Office एप्लीकेशन द टर्म कमांड वर्ड रैप मीनस मूविंग टैक्स ऑटोमेटिकली टू द नैक्सट लाइन, ठीक है जी। सत्तवा साडा क्वेश्चन है इन MS Word ए पेज कैन बी ब्रेक बाय पोजिशनिंग कर्सर एट एप्रोप्रिएट प्लेस एंड प्रेसिंग Ctrl+Enter, ठीक है जी। अगला साडा अठवा क्वेश्चन है वट डज द टर्म DTP स्टैंड फॉर, इनका आंसर है जी सी डेस्कटॉप पब्लिशिंग, ठीक है जी। नौवा क्वेश्चन है द ग्राफिकल पिक्चर्स दैट रिप्रजेंट एन ऑब्जेक्ट लाइक ए फाइल ए फोल्डर एक्सेट्रा आर कॉल्ड आइकॉन्स। दसवा क्वेश्चन है ए कंप्यूटर वायरस इज अ टाइप ऑफ, इनका आंसर है बी सॉफ्टवेयर। ग्यारहवा क्वेश्चन है विच वन ऑफ द फॉलोइंग इज द फाइल एक्सटेंशन ऑफ MS Word डॉक्यूमेंट, इनका आंसर है जी B.docx। बारहवा क्वेश्चन है जी द 0 and 1 इन द बाइनरी नंबरिंग सिस्टम आर कॉल्ड बाइनरी डिजिट्स और बिट्स। अगला क्या फायरफॉक्स इज एन टाइप ऑफ एन ब्राउजर, ठीक है जी। हूँ आप अगले क्वेश्चन वाल वधते हैं, ठीक है जी। माइक्रोसॉफ्ट जी विंडो हैगी की है, उनका आंसर है ए ऑपरेटिंग सिस्टम। अगला है जी इन MS Office एप्लीकेशन पोर्ट्रेट एंड लैंडस्केप आर टाइप्स ऑफ, इनका आंसर है जी ए पेज ओरिएंटेशन। फिर 16वां क्वेश्चन है इन MS Excel इन व्हाट फॉर्म डाटा इज ऑर्गेनाइज इन स्प्रेडशीट, इनका आंसर है जी सी रोज एंड कॉलम्स। फिर 17वां क्वेश्चन है विच वन ऑफ द फॉलोइंग इज एन एग्जाम्पल ऑफ वोलाटाइल मेमरी, इनका आंसर है जी DRAM। फिर 18वां क्वेश्चन है वट काइंड ऑफ ए सॉफ्टवेयर वुड मोस्ट लाइकली टू बी यूज टू कीप ट्रैक ऑफ ए बिलिंग अकाउंट, इनका आंसर है जी बी स्प्रेडशीट। अगला 19वां क्वेश्चन है IoT टर्म दैट रेफर टू, इनका आंसर है डी इंटरनेट ऑफ थिंग्स, ठीक है जी। क्वेश्चन है वट डज द टर्म URL स्टैंड फॉर, इनका है यूनिफॉर्म रिसोर्सिस लोकेटर। अगला साडा क्वेश्चन है कंप्यूटर प्रोग्राम दैट कन्वर्ट एन एंटायर प्रोग्राम इन टू मशीन लैंग्वेज इज कॉल्ड, इनू कहते जी कंपाइलर, इनका आंसर है सी, ठीक है जी। अगला है विच ऑफ द फॉलोइंग मेमोरी नीड ए रीफ्रैश, इनका आंसर है DRAM। 113वां क्वेश्चन है द मेमोरी रेजिडेंट पोर्शन ऑफ ऑपरेटिंग सिस्टम इज कॉल्ड द कर्नल, ठीक है जी। इस तो बाद अपना अगला क्वेश्चन है 114वां इन विच वन टाइप ऑफ फॉलोइंग OS द रिस्पोंस टाइम इज वेरी क्रूशियल, रियल टाइम ऑपरेटिंग सिस्टम। 115वां क्वेश्चन है अपना विच वन ऑफ द फॉलोइंग इज नॉट अ फंक्शन ऑफ द ऑपरेटिंग सिस्टम, इनका आंसर है जी डी वायरस प्रोटेक्शन। 116वां क्वेश्चन है विच फीचर इन MS Office इज यूज फॉर मोनिटरिंग ऑल डॉक्यूमेंट चेंजेस, इनका आंसर है सी ट्रैक चेंज। 117वां क्वेश्चन है व्हेन ए हाइपरलिंक इज क्रिएटेड वर्ड फॉर्मेट द वेब एड्रेसेस एज, इनका आंसर है डी अंडरलाइन एंड कलर ब्लू। 118वां क्वेश्चन जो है जी विच ऑफ द फॉलोइंग सेट्स वुड बी द मोस्ट लाइकली टू कंटेन ए मैथमेटिकल सिंबल सच एज डिग्री साइन ग्रेटर दैन और इक्वल टू और ग्रीक लैटर, इन आंसर है सिंबल, ठीक है जी। 119वां क्वेश्चन है विच वन ऑफ द फॉलोइंग इज एन एग्जाम्पल ऑफ फॉर्मूला इन MS Excel, इन आंसर है जी ए इक्वल टू A1+A2, ठीक है जी। 120वां क्वेश्चन है अपना वट डज द नाउ ब्रैकेट फंक्शन रिटर्न, इनका आंसर ए इट रिटर्न द करंट डेट एंड करंट टाइम, ठीक है जी। इस तो बाद आप अगले क्वेश्चन वाल अपने वर्दे हाँ। 121वां क्वेश्चन है वट विल बी द रिजल्ट इफ यू टाइप इक्वल टू A1 इक्वल टू B1 इन सेल C1, इनका आंसर होगा जी ट्रू, ठीक है जी। 122वां क्वेश्चन अपना है विच ऑफ द फॉलोइंग इज नॉट अ सिंगल टैग, इनका आंसर है जी C HR, ठीक है जी।
अगला क्वेश्चन है विच ऑफ द फॉलोइंग इज ए मैंडेटरी एलिमेंट इनसाइड हेड एलिमेंट फॉर ए गुड HTML डॉक्यूमेंट। इन आंसर है जी बी टाइटल। 124वां क्वेश्चन है विच कंप्यूटर नेटवर्क लेयर इज रिस्पॉन्सिबल फॉर क्रिएटिंग पैकेट्स। इन आंसर है सी नेटवर्क लेयर। 125वां क्वेश्चन है एन अटेम्प्ट टू मेक ए कंप्यूटर रिसोर्सेज अनअवेलेबल टू इट्स इंटेंडेड यूजर इज कॉल्ड डिनायल ऑफ सर्विस अटैक। 125वें का क्वेश्चन आंसर है जी ए। ठीक है जी, अगला साडा क्वेश्चन है 51 डाटा बेसिस व्हाट डस ACID स्टैंड्स फॉर। इन आंसर है डी एटॉमिसिटी कंसिस्टेंसी आइसोलेशन ड्यूरेबिलिटी। ठीक है जी, अगला क्वेश्चन है जी AS क्लोज इज यूज इन SQL फॉर रीनेम ऑपरेशन। ठीक है जी, 53 क्वेश्चन है जी द डैश इज रिस्पॉन्सिबल फॉर मैपिंग IP एड्रेस टू यूनिक URL सच एस www.google.com। इन आंसर है डोमेन नेम सिस्टम। ठीक है जी, अगला क्वेश्चन है जी एक फुल्ली कनेक्टेड नेटवर्क टोपोलॉजी इज ए नेटवर्क टोपोलॉजी इन विच देयर इज अ डायरेक्ट लिंक बिटवीन ऑल पेयर ऑफ नोड्स गिवन अ फुल्ली कनेक्टेड नेटवर्क विद एन नोड एक्सप्रेस द नंबर ऑफ डायरेक्ट लिंक एज अ फंक्शन ऑफ एन। इन आंसर है डी एन इंटू एन माइनस वन बाई टू। ठीक है जी, अगला 55 क्वेश्चन है दिस कंसेप्ट मीन दैट द प्रोग्राम करंटली बींग एक्सिक्यूटेड आर स्टोर इन डिस्क एंड पोर्शन ऑफ दीज प्रोग्राम्स आर ब्राउट इन टू मेमरी एज नीडेड। इन आंसर है बी वर्चुअल स्टोरेज। ठीक है जी, 56 क्वेश्चन है इन ऑपरेटिंग सिस्टम ए मेजर ऑफ द नंबर ऑफ प्रोसेसेस कंप्लीटेड पर यूनिट टाइम इज कॉल्ड थ्रोपुट। ठीक है जी, अगला 57 क्वेश्चन है जी विच ऑफ द फॉलोइंग रिप्रेजेंट द लाइफ साइकिल ऑफ सॉफ्टवेयर डेवलपमेंट। इन द आंसर है जी ए एनालिसिस डिजाइन कोडिंग टेस्टिंग एंड ऑपरेशन एंड मेंटेनेंस। ठीक है जी, जेटा 58 क्वेश्चन है जी इनका आंसर मैंने भी लभ्या जी किसी लभ्या तो कमेंट सैक्शन जरूर दस दे। ठीक है जी, अगला 59 क्वेश्चन है जी प्रिंट रेजोल्यूशन इज मेजर बाय द नंबर ऑफ डैश। इन आंसर है जी बी डॉट पर इंच। ठीक है जी, अगला 60 क्वेश्चन है ए डैश इज ए स्मॉल प्रोग्राम दैट हेल्प टू ऑटोमेट अ फ्रीक्वेंटली यूज्ड सीरीज ऑफ कमांड्स इन मोस्ट प्रोडक्टिविटी सॉफ्टवेयर टूल इज कॉल्ड मैक्रो। इन आंसर है जी ए 60 का ए। ठीक है जी, ਅੱਗੋਂ ਅਸੀਂ ਵਧਦੇ ਹਾਂ ਆਪਦੇ ਨੈਕਸਟ ਕੁਸਚਨ ਔਰ ਇਹ ਮਾਰਜਨ ਦੈਟ ਇਜ਼ ਐਡਡ ਟੂ ਦ ਬਾਈਡਿੰਗ ਸਾਈਡ ਆਫ ਪੇਜ ਵੈਨ ਪ੍ਰਿੰਟਿੰਗ ਇਜ਼ ਕਾਲਡ ਡੈਸ਼ ਮਾਰਜਨ। ਇਹਨੂੰ ਕਹਿੰਦੇ ਗਟਰ ਮਾਰਜਨ। ਇਹਦਾ ਆਂਸਰ ਹੈਗਾ ਜੀ ਸੀ। ਠੀਕ ਹੈ ਜੀ, ਅੱਗੋਂ 17ਵਾਂ ਕੁਸਚਨ ਹੈਗਾ ਦਾ ਸਮਾਲੈਸਟ ਐਂਡ ਲਾਰਜੈਸਟ ਫੋਂਟ ਸਾਈਜ਼ ਅਵੇਲੇਬਲ ਇਨ ਦ ਫੋਰਮੈਟਿੰਗ ਟੂਲ ਬਾਰ ਰਿਸਪੈਕਟਿਵਲੀ ਆਰ 8 ਐਂਡ 72। ਇਹਦਾ ਆਂਸਰ ਹੈਗਾ ਬੀ। ਠੀਕ ਹੈ ਜੀ, 18ਵਾਂ ਕੁਸਚਨ ਹੈਗਾ ਦ ਰੀਅਲ ਬਿਜ਼ਨਸ ਐਂਡ ਕੰਪੀਟੀਟਿਵ ਵੈਲਿਊ ਆਫ ਇਨਫੋਰਮੇਸ਼ਨ ਟੈਕਨੋਲੋਜੀ ਲਾਈਜ਼ ਇਨ। ਇਹਦਾ ਆਂਸਰ ਹੈਗਾ ਸੀ ਦ ਕੈਪੇਬਿਲਿਟੀ ਆਫ ਸੋਫਟਵੇਅਰ ਐਂਡ ਦ ਵੈਲਿਊ ਆਫ ਦ ਇਨਫੋਰਮੇਸ਼ਨ ਆਫ ਬਿਜ਼ਨਸ ਐਕਵਾਇਰਸ ਐਂਡ ਯੂਸਿਸ। ਠੀਕ ਹੈ ਜੀ, 19ਵਾਂ ਕੁਸਚਨ ਹੈਗਾ ਡੈਸ਼ ਇਜ਼ ਡਿਫਾਈਨ ਐਜ ਅ ਸਪੇਸ ਲੈਫਟ ਬਿਟਵੀਨ ਮਾਰਜਨ ਐਂਡ ਸਟਾਰਟ ਆਫ ਦ ਪੈਰਾਗ੍ਰਾਫ। ਇਹਦਾ ਸੀਗਾ ਡੀ ਇੰਡੈਂਟੇਸ਼ਨ। ਠੀਕ ਹੈ ਜੀ, ਅਗਲਾ 19ਵਾਂ ਕੁਸਚਨ ਹੈਗਾ ਵਿੱਚ ਆਫ ਦ ਫੋਲੋਇੰਗ ਹੈਜ਼ ਮੋਸਟ ਸਟੋਰੇਜ ਕਪੈਸਿਟੀ। ਇਹਦਾ ਸੀਗਾ ਡੀ DVD। ਅਗਲਾ ਕੁਸਚਨ ਸਾਡਾ ਹੈਗਾ ਡੈਸ਼ ਆਰ ਦ ਪਲੇਸਿਸ ਇਨ ਯੂਅਰ ਡਾਕੂਮੈਂਟ ਵੇਅਰ ਪੇਜ ਐਂਡ ਐਂਡ ਏ ਨਿਊ ਪੇਜ ਬਿਗਿਨਸ। ਇਹਦਾ ਆਂਸਰ ਹੈਗਾ ਜੀ ਸੀ ਪੇਜ ਬ੍ਰੇਕਸ। ਠੀਕ ਹੈ ਜੀ, ਜੇ ਕਿਸੇ ਵੀ ਕੁਸਚਨ ਦਾ ਨਾਂ ਪਤਾ ਲੱਗੇ ਜਾਂ ਸਮਝ ਲੱਗੇ ਪਲੀਜ਼ ਕਮੈਂਟ ਸੈਕਸ਼ਨ 'ਚ ਦੱਸ ਦੇ। ਠੀਕ ਹੈ ਜੀ, ਬਾਕੀ ਅਗਲਾ ਕੁਸਚਨ ਆਪਣਾ ਹੈਗਾ ਵਿੱਚ ਮੈਨਿਊ ਕੰਟੇਨ ਦਾ ਟਾਈਪ ਫੇਸ ਆਪਸ਼ਨ। ਇਹਦਾ ਆਂਸਰ ਹੈਗਾ ਸੀ ਫੋਰਮੈਟ। ਦੇਖੋ 23ਵਾਂ ਕੁਸਚਨ ਹੈਗਾ ਡੈਸ਼ ਸ਼ੋਰਟਕੱਟ ਇਜ਼ ਯੂਜ ਟੂ ਪਰਫੋਰਮ ਸਪੈਲ ਚੈੱਕ। ਇਹਦਾ ਆਂਸਰ ਹੈਗਾ AF7। ਅੱਗੋਂ 24ਵਾਂ ਕੁਸਚਨ ਹੈਗਾ ਵਟ ਇਜ਼ ਵੈਬਸਾਈਟਸ ਮੇਨ ਪੇਜ ਕਾਲਡ। ਇਹਨੂੰ ਕਹਿੰਦੇ ਨੇ ਹੋਮ ਪੇਜ। ਠੀਕ ਹੈ ਜੀ, ਅੱਗੋਂ ਸਾਡਾ ਕੁਸਚਨ ਹੈਗਾ ਡੈਸ਼ ਮੈਨਿਊ ਇਜ਼ ਯੂਜ ਟੂ ਇਨਸਰਟ ਹੈਡਰ ਐਂਡ ਫੁੱਟਰ। ਇਹਦਾ ਆਂਸਰ ਹੈਗਾ ਏ ਇਨਸਰਟ। ਅਗਲਾ ਕੁਸਚਨ ਹੈਗਾ ਦ ਕੰਪਿਊਟਰ ਸਿਸਟਮ ਐਸੈਟ ਕੈਨ ਬੀ ਮੋਡੀਫਾਈਡ ਓਨਲੀ ਬਾਏ ਐਨ ਆਥੋਰਾਈਜ਼ ਪ੍ਰੋਪਰਟੀ ਦਿਸ ਇਜ਼ ਨਾਊਨ ਐਸ ਇੰਟੀਗ੍ਰਿਟੀ। ਠੀਕ ਹੈ ਜੀ, 27ਵਾਂ ਕੁਸਚਨ ਹੈਗਾ ਦ ਇਨਫੋਰਮੇਸ਼ਨ ਇਨ ਕੰਪਿਊਟਰ ਸਿਸਟਮ ਇਜ਼ ਅਸੈਸੇਬਲ ਫੋਰ ਰੀਡਿੰਗ ਬਾਏ ਆਥੋਰਾਈਜ਼ ਪਾਰਟੀਜ਼ ਦਿਸ ਇਜ਼ ਨਾਊਨ ਐਸ ਕੰਫੀਡੈਂਸ਼ਲੀ। ਠੀਕ ਹੈ ਜੀ, ਅਗਲਾ ਕੁਸਚਨ ਹੈਗਾ ਵਟ ਇਜ਼ ਅ ਕਲੈਕਸ਼ਨ ਆਫ 8-bit ਕਾਲਡ ਇਟ ਇਜ਼ ਕਾਲਡ ਅ ਬਾਈਟ। ਇਹਦਾ ਆਂਸਰ ਹੈਗਾ ਏ। ਠੀਕ ਹੈ ਜੀ, ਅੱਗੋਂ 29ਵਾਂ ਕੁਸਚਨ ਏ ਪ੍ਰੋਗਰਾਮ ਦੈਟ ਪਰਫੋਰਮ ਅ ਯੂਸਫੁਲ ਟਾਸਕ ਵਾਈਲ ਸਾਈਮਲਟੇਨੀਅਸਲੀ ਅਲਾਈਂਗ ਡਿਸਟਰਕਟਿਵ ਐਕਟ ਇਜ਼ ਨਾਊਨ ਐਸ ਟ੍ਰੋਜਨ ਹੋਰਸ। ਇਹਦਾ ਆਂਸਰ ਹੈਗਾ ਬੀ। ਠੀਕ ਹੈ ਜੀ, ਅਗਰ 30 ਹੈਗਾ ਰੈਜੋਲਿਊਸ਼ਨ ਆਫ ਲੇਜ਼ਰ ਪ੍ਰਿੰਟ ਇਜ਼ ਸਪੈਸੀਫਾਈਡ ਇਨ ਟਰਮਸ ਆਫ DPI DTI PI ਫੁੱਲ ਫੋਰਮ ਡੋਟਸ ਪਰ ਇੰਚ। ਠੀਕ ਹੈ ਜੀ, ਅਗਲਾ ਕੁਸਚਨ ਹੈਗਾ ਡੈਸ਼ ਇਨਫੈਕਟ ਅਦਰ ਪ੍ਰੋਗਰਾਮਸ ਐਂਡ ਮੋਡੀਫਾਈ ਦੈਮ ਦਿਸ ਕਾਪੀ ਆਫ ਇਨਫੈਕਟਡ ਪ੍ਰੋਗਰਾਮ ਕੈਨ ਕੋਸ ਟੂ ਅਵਰ ਅਦਰ ਪ੍ਰੋਗਰਾਮ ਆਲਸੋ ਇਟ ਇਜ਼ ਕਾਲਡ ਵਾਇਰਸ। ਇਹਦਾ ਆਂਸਰ ਹੈਗਾ ਬੀ। ਠੀਕ ਹੈ ਜੀ, ਅਗਰ 32ਵਾਂ ਕੁਸਚਨ ਹੈਗਾ ਵੈਨ ਆਲ ਦਾ ਨੰਬਰ ਬਿਟਵੀਨ 0 and 10 ਇਨ ਏ ਰੇਂਜ ਆਰ ਟੂ ਬੀ ਡਿਸਪਲੇਡ ਇਨ ਰੈਡ ਕਲਰ ਤਾਂ ਇਹਦਾ ਕੀ ਆਂਸਰ ਹੋਊਗਾ। ਇਹਦਾ ਆਂਸਰ ਹੋਊਗਾ ਬੀ। ਠੀਕ ਹੈ ਜੀ, ਅਪਲਾਈ ਕੰਡੀਸ਼ਨਲ ਫੋਰਮੈਟਿੰਗ ਕਮਾਂਡ ਔਨ ਫੋਰਮੈਟ ਮੈਨਿਊ। ਠੀਕ ਹੈ ਜੀ, 32ਵਾਂ ਕੁਸਚਨ ਹੈਗਾ ਗੈਟਿੰਗ ਡਾਟਾ ਫਰੋਮ ਏ ਸੈੱਲ ਲੋਕੇਟਡ ਇਨ ਅ ਡਿਫਰੈਂਟ ਸ਼ੀਟ ਇਜ਼ ਕਾਲਡ ਰੈਫਰੈਂਸਿੰਗ।
ਆਂਸਰ ਹੈਗਾ ਬੀ ਠੀਕ ਹੈ ਜੀ। ਅਗਲਾ 34 ਕੁਸ਼ਚਨ ਹੈਗਾ ਵਿੱਚ ਆਫ ਦਾ ਫੋਲੋਇੰਗ ਇਜ਼ ਅ ਨੋਟ ਆ ਫੋਂਟ ਸਟਾਈਲ, ਇਹਦਾ ਆਂਸਰ ਹੈਗਾ ਡੀ ਸੁਪਰ ਸਕ੍ਰਿਪਟ ਠੀਕ ਹੈ ਜੀ। 35 ਕੁਸ਼ਚਨ ਹੈਗਾ ਇਨ ਐਮ ਐਸ ਵਰਡ ਟੂ ਅੰਡੋ ਦਾ ਲਾਸਟ ਵਰਕ ਪ੍ਰੈਸ ਕੰਟਰੋਲ ਪਲੱਸ ਜੈਡ ਠੀਕ ਹੈ ਜੀ। ਅੱਗੋ ਸਾਡਾ ਅਗਲਾ ਕੁਸ਼ਚਨ ਹੈਗਾ ਜੀ ਵਿੱਚ ਆਫ ਦਾ ਫੋਲੋਇੰਗ ਇਜ਼ ਅ ਗ੍ਰਾਫਿਕਲ ਇਨਪੁੱਟ ਡਿਵਾਈਸ, ਇਹਦਾ ਆਂਸਰ ਹੈਗਾ ਏ ਲਾਈਟ ਪੈਨ ਠੀਕ ਹੈ ਜੀ। ਅਗਲਾ ਵਟ ਕਾਇੰਡ ਆਫ ਵੇਵਸ ਡਜ਼ ਅ ਵਾਇਰਲੈਸ ਨੈਟਵਰਕ ਯੂਜ਼ ਟੂ ਟਰਾਂਸਮਿਟ ਸਿਗਨਲਸ, ਇਹਦਾ ਆਂਸਰ ਹੈਗਾ ਬੀ ਰੇਡੀਓ ਵੇਵਸ। 117 ਕੁਸ਼ਚਨ ਵਟ ਇਜ਼ ਦਾ ਸਮਾਲੈਸਟ ਐਂਡ ਲਾਰਜੈਸਟ ਫੋਂਟ ਸਾਈਜ਼ ਅਵੇਲੇਬਲ ਇਨ ਫੋਂਟ ਸਾਈਜ਼ ਟੂਲ ਔਨ ਫੋਰਮੈਟਿੰਗ ਟੂਲ ਬਾਰੇ ਆਂਸਰ ਹੈਗਾ A8 ਐਂਡ 72 ਠੀਕ ਹੈ ਜੀ। ਅਗਲਾ ਸਾਡਾ ਕੁਸ਼ਚਨ ਹੈਗਾ 118 ਅ ਕਰੈਕਟਰ ਦੈਟ ਇਜ਼ ਰੇਜ਼ਡ ਐਂਡ ਸਮਾਲਰ ਅਬਵ ਦਾ ਬੇਸ ਲਾਈਨ ਇਜ਼ ਨੋਨ ਐਜ਼ ਸੁਪਰ ਸਕ੍ਰਿਪਟ। ਅਗਲਾ ਕੁਸ਼ਚਨ ਹੈਗਾ ਬਾਈ ਯੂਸਿੰਗ ਦਾ ਫਾਈਂਡ ਕਮਾਂਡ ਇਨ ਐਮ ਐਸ ਵਰਡ ਵਿੱਚ ਵਨ ਆਫ ਦਾ ਫੋਲੋਇੰਗ ਕੈਨ ਬੀ ਸਰਚ ਫੋਰ ਇਨ ਦਾ ਡਾਕੂਮੈਂਟ, ਇਹਦਾ ਆਂਸਰ ਹੈਗਾ ਡੀ ਕਰੈਕਟਰ ਵੀ ਸਿੰਬਲ ਵੀ ਫੋਰਮੈਟ ਵੀ ਠੀਕ ਹੈ ਜੀ। ਅਗਲਾ ਸਾਡਾ ਕੁਸ਼ਚਨ ਹੈਗਾ ਇਨ ਐਮ ਐਸ ਵਰਡ ਬਾਈ ਡਿਫਾਲਟ ਔਨ ਵਿੱਚ ਪੇਜ ਪੇਜਿਸ ਇਜ਼ ਆਰ ਦਾ ਹੈਡਰ ਔਫ ਦਾ ਫੁੱਟਰ ਪ੍ਰਿੰਟਡ, ਇਹਦਾ ਆਂਸਰ ਹੈਗਾ ਸੀ ਔਨ ਐਵਰੀ ਪੇਜ ਠੀਕ ਹੈ ਜੀ। ਅਗਲਾ ਸਾਡਾ ਕੁਸ਼ਚਨ 121 ਹੈਗਾ ਵਟ ਇਜ਼ ਦਾ ਫੰਕਸ਼ਨ ਆਫ ਕੰਟਰੋਲ ਪਲੱਸ ਬੀ ਕਮਾਂਡ ਇਨ ਐਮ ਐਸ ਵਰਡ ਐਪਲੀਕੇਸ਼ਨ, ਇਹਦਾ ਆਂਸਰ ਹੈਗਾ ਸੀ ਇਟ ਮੇਕਸ ਦਾ ਟੈਕਸਟ ਸਿਲੈਕਟ ਟੈਕਸਟ ਬੋਲਡ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਵਟ ਇਜ਼ ਦਾ ਐਕਸਟੈਂਸ਼ਨ ਆਫ ਫਾਈਲਸ ਕ੍ਰੀਏਟਡ ਇਨ ਐਮ ਐਸ ਵਰਡ ਵਰਜ਼ਨ 197 ਤੋਂ 2003, ਇਹਦਾ ਆਂਸਰ ਹੈਗਾ b.doc ਠੀਕ ਹੈ ਜੀ। 123 ਕੁਸ਼ਚਨ ਹੈਗਾ ਵਿਦ ਰਿਗਾਰਡ ਟੂ ਐਮ ਐਸ ਆਫਿਸ ਐਪਲੀਕੇਸ਼ਨਸ ਵਟ ਆਰ ਮੈਕਰੋਸ, ਇਹਦਾ ਆਂਸਰ ਹੈਗਾ ਏ ਸਮਾਲ ਪ੍ਰੋਗਰਾਮ ਕ੍ਰੀਏਟਡ ਇਨ ਐਮ ਐਸ ਵਰਡ ਟੂ ਆਟੋਮੇਟ ਰੈਪੀਟੇਟਿਵ ਟਾਸਕ ਬਾਈ ਯੂਸਿੰਗ VBA ਠੀਕ ਹੈ ਜੀ। ਅਗਲਾ ਸਾਡਾ ਕੁਸ਼ਚਨ ਹੈਗਾ ਵਟ ਇਜ਼ ਦਾ ਫੁੱਲ ਫੋਰਮ ਆਫ URL, URL ਦੀ ਫੁੱਲ ਫੋਰਮ ਹੈਗੀ, ਇਹਦਾ ਆਂਸਰ ਹੈਗਾ ਏ ਯੂਨੀਫੋਰਮ ਰਿਸੋਰਸਿਸ ਲੋਕੇਟਰ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਬਾਈ ਵਿੱਚ ਟਰਮ ਇਜ਼ ਦਾ ਵਰਟੀਕਲ ਸੈਪਰੇਸ਼ਨ ਬਿਟਵੀਨ ਕੋਲਮ ਨਾਊਨ ਇਨ ਬਾਈ ਇਨ ਐਮ ਐਸ ਐਪਲੀਕੇਸ਼ਨ, ਇਹਦਾ ਆਂਸਰ ਹੈਗਾ ਸੀ ਮਾਰਜਨ ਠੀਕ ਹੈ ਜੀ। ਅਗਲਾ ਪੋਰਟਰੇਟ ਐਂਡ ਲੈਂਡਸਕੇਪ ਆਰ ਆਰ ਟਾਈਪ ਆਫ ਡੈਸ਼ ਇਨ ਐਮ ਐਸ ਵਰਡ ਐਪਲੀਕੇਸ਼ਨ, ਇਹ ਹੈਗਾ ਪੇਜ ਓਰੀਐਂਟੇਸ਼ਨ, ਬਹੁਤ ਵਾਰੀ ਰਿਪੀਟ ਹੋਇਆ ਕੁਸ਼ਚਨ ਇਹਦਾ। ਅਗਲਾ 127 ਕੁਸ਼ਚਨ ਹੈਗਾ ਫੋਰ ਵਿੱਚ ਵਨ ਆਫ ਦਾ ਫੋਲੋਇੰਗ ਜੋਬਸ ਵੁੱਡ ਆ ਵਰਡ ਪ੍ਰੋਸੈਸਰ ਮੋਸਟ ਲਾਈਕਲੀ ਬੀ ਯੂਜ਼ਡ, ਇਹਦਾ ਆਂਸਰ ਹੈਗਾ ਏ ਟਾਈਪ ਆ ਬਾਇਓਗ੍ਰਾਫੀ ਠੀਕ ਹੈ ਜੀ। 128 ਕੁਸ਼ਚਨ ਹੈਗਾ ਵਿੱਚ ਆਫ ਦਾ ਫੋਲੋਇੰਗ ਲਾਈਨ ਇਜ਼ ਸਪੇਸਿੰਗ ਇਜ਼ ਇਨਵੈਲਿਡ, ਇਹਦਾ ਆਂਸਰ ਹੈਗਾ ਡੀ ਟ੍ਰਿਪਲ ਠੀਕ ਹੈ ਜੀ। ਅਗਲਾ ਸਾਡਾ ਕੁਸ਼ਚਨ ਹੈਗਾ ਇਨ ਐਮ ਐਸ ਐਪਲੀਕੇਸ਼ਨਸ ਗੈਟਿੰਗ ਡਾਟਾ ਫਰੋਮ ਏ ਸੈੱਲ ਲੋਕੇਟਡ ਇਨ ਅ ਡਿਫਰੈਂਟ ਸ਼ੀਟ ਇਜ਼ ਕਾਲਡ ਬੀ ਰਿਫਰੈਂਸਿੰਗ। 133 ਕੁਸ਼ਚਨ ਹੈਗਾ ਇਨ ਐਮ ਐਸ ਐਕਸਲ ਐਪਲੀਕੇਸ਼ਨ ਇਨ ਨਮੈਰਿਕ ਵੈਲਿਊ ਕੈਨ ਬੀ ਰੀਟਡ ਐਸ ਲੇਬਲ ਵੈਲਿਊ ਇਫ ਡੈਸ਼ ਪ੍ਰੋਸੀਡਸ, ਇਹਦਾ ਆਂਸਰ ਹੈਗਾ ਏ ਐਪੋਸਟ੍ਰੋਫ ਠੀਕ ਹੈ ਜੀ। 134 ਕੁਸ਼ਚਨ ਟੂ ਰਿਟਰਨ ਦਾ ਰਿਮਾਈਂਡਰ ਆਫਟਰ ਅ ਨੰਬਰ ਇਜ਼ ਡਿਵਾਈਡਡ ਬਾਈ ਅ ਡਿਵੀਜ਼ਰ ਵਿੱਚ ਵਨ ਆਫ ਦਾ ਫੋਲੋਇੰਗ ਫੰਕਸ਼ਨ ਇਜ਼ ਯੂਜ ਇਨ ਐਮ ਐਸ ਐਕਸਲ, ਇਹਦਾ ਆਂਸਰ ਹੈਗਾ CMOD ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਵਿੱਚ ਵਨ ਆਫ ਦਾ ਫੋਲੋਇੰਗ ਵਾਜ਼ ਦਾ ਫਸਟ ਕਮਰਸ਼ੀਅਲ ਅਵੇਲੇਬਲ ਕੰਪਿਊਟਰ, ਇਹਦਾ ਆਂਸਰ ਹੈਗਾ ਯੂਨੈਕ ਠੀਕ ਹੈ ਜੀ। ਅਗਲਾ 136 ਕੁਸ਼ਚਨ ਦ ਸੈਕੰਡਰੀ ਸਟੋਰੇਜ ਡਿਵਾਈਸ ਦੈਟ ਅਲਾਓ ਦਾ ਸਿਕੁਐਂਸ਼ੀਅਲ ਮੋਡ ਆਫ ਅਸੈਸ, ਇਹਦਾ ਆਂਸਰ ਹੈਗਾ ਮੈਗਨੈਟਿਕ ਟੇਪ ਠੀਕ ਹੈ ਜੀ। ਅਗਲਾ 137 ਕੁਸ਼ਚਨ ਇਨ ਐਮ ਐਸ ਪਾਵਰ ਪੁਆਇੰਟ ਐਪਲੀਕੇਸ਼ਨ ਇਨ ਓਡਰ ਟੂ ਪਲੇ ਸਮਥਿੰਗ ਇਨ ਦ ਸੇਮ ਪੋਜੀਸ਼ਨ ਔਨ ਐਵਰੀ ਸਾਈਡ ਆਫ ਪ੍ਰੈਜੈਂਟੇਸ਼ਨ ਆਟੋਮੈਟਿਕਲੀ ਇਟ ਮਸਟ ਬੀ ਇਨਸਰਟਡ ਇਨ ਟੂ, ਇਹਦਾ ਆਂਸਰ ਹੈਗਾ ਏ ਸਲਾਈਡ ਮਾਸਟਰ ਠੀਕ ਹੈ ਜੀ। ਅਗਲਾ ਸਾਡਾ ਕੁਸ਼ਚਨ ਹੈਗਾ ਪਾਵਰ ਪੁਆਇੰਟ ਡਿਜ਼ਾਈਨ ਟੈਂਪਲੇਟ ਆਰ ਸਟੋਰ ਇਨ ਏ ਫਾਈਲ ਵਿਦ ਵਿੱਚ ਵਨ ਆਫ ਦਾ ਫੋਲੋਇੰਗ ਟਾਈਪ ਆਫ ਐਨ ਐਕਸਟੈਂਸ਼ਨ, ਇਹਦਾ ਆਂਸਰ ਹੈਗਾ ਜੀ b.pot ਠੀਕ ਹੈ ਜੀ। ਅਗਲਾ 139 ਕੁਸ਼ਚਨ ਵਿੱਚ ਵਨ ਆਫ ਦਾ ਫੋਲੋਇੰਗ ਪਾਵਰ ਪੁਆਇੰਟ ਲੈਕਚਰ ਸੋਰੀ ਫੀਚਰ ਐਂਡ ਸਪੈਸ਼ਲ ਇਫੈਕਟ ਟੂ ਮੋਡੀਫਾਈ ਦਾ ਅਪੀਅਰੈਂਸ ਆਫ ਸਲਾਈਡਸ ਐਂਡ ਟਾਈਮਿੰਗ ਬਟਵੀਨ ਈਚ ਸਲਾਈਡ, ਇਹਦਾ ਆਂਸਰ ਹੈਗਾ ਸੀ ਟ੍ਰਾਂਜੀਸ਼ਨ ਸੈਟਿੰਗ ਠੀਕ ਹੈ ਜੀ। 140 ਕੁਸ਼ਚਨ ਹੈਗਾ ਵਿੱਚ ਟਾਈਪ ਆਫ ਮੈਮਰੀ ਇਜ਼ ਕਾਮਨਲੀ ਕਾਲਡ ਟੈਂਪਰੇਰੀ ਔਰ ਵੋਲਾਟਾਈਲ ਸਟੋਰੇਜ, ਇਹਦਾ ਆਂਸਰ ਹੈਗਾ b.RAM ਠੀਕ ਹੈ ਜੀ। ਇਸ ਤੋਂ ਅਗਲਾ ਸਾਡਾ ਕੁਸ਼ਚਨ ਹੈਗਾ ਹੈ ਵਟ ਵਿੱਚ ਕਾਇੰਡ ਆਫ ਡਿਵਾਈਸ ਅਲਾਓਸ ਦ ਯੂਜ਼ਰ ਟੂ ਐਡ ਕੰਪੋਨੈਂਟ ਐਂਡ ਕੈਪੇਬਿਲਿਟੀ ਟੂ ਅ ਕੰਪਿਊਟਰ ਸਿਸਟਮ, ਇਹਦਾ ਆਂਸਰ ਹੈਗਾ b.ਐਕਸਪੈਂਸ਼ਨ ਸਲੋਟਸ ਠੀਕ ਹੈ ਜੀ। ਅਗਲਾ ਹੈਗਾ 17 ਕੁਸ਼ਚਨ ਦ ਹਾਰਟ ਆਫ ਐਨੀ ਕੰਪਿਊਟਰ ਇਜ਼ ਕਾਲਡ, ਇਹਦਾ ਆਂਸਰ ਹੈਗਾ a.CPU ਠੀਕ ਹੈ ਜੀ। ਅੱਗੋ ਸਾਡਾ 18 ਕੁਸ਼ਚਨ ਹੈਗਾ ਵਿੱਚ ਵਨ ਆਫ ਦਾ ਫੋਲੋਇੰਗ ਇਜ਼ ਦਾ ਫਾਸਟੈਸਟ ਇਨ ਕੰਟੈਕਸਟ ਆਫ ਕੰਪਿਊਟਰ ਸਿਸਟਮ, ਇਹਦਾ ਆਂਸਰ ਹੈਗਾ ਜੀ CPU ਰਜਿਸਟਰਸ ਠੀਕ ਹੈ ਜੀ। ਇਸ ਤੋਂ ਸਾਡਾ ਅਗਲਾ ਕੁਸ਼ਚਨ ਹੈਗਾ ਜੀ ਅਨਦਰ ਟਰਮ ਫੋਰ ਮੇਨ ਮੈਮਰੀ ਇਜ਼ ਕਾਲਡ RAM, ਇਹਦਾ ਆਂਸਰ ਹੈਗਾ ਸੀ ਠੀਕ ਹੈ ਜੀ।
ਅਗਲਾ ਕੁਸ਼ਚਨ ਹੈ ਕਮਿਊਨੀਕੇਸ਼ਨ ਨੈਟਵਰਕ ਵਿੱਚ ਇਜ਼ ਯੂਜ ਬਾਈ ਲਾਰਜ ਔਰਗਨਾਈਜੇਸ਼ਨ ਓਵਰ ਰੀਜਨਲ ਨੈਸ਼ਨਲ ਔਰ ਗਲੋਬਲ ਏਰੀਆ ਇਜ਼ ਕਾਲਡ ਇਹਦਾ ਆਂਸਰ ਹੈਗਾ ਬੀ ਵੈਨ WAN ਠੀਕ ਹੈ ਜੀ। ਇੱਕੀਵਾਂ ਕੁਸ਼ਚਨ ਹੈਗਾ ਦਾ ਸਪੀਡ ਆਫ ਅ ਕੰਪਿਊਟਰ ਕਲੋਕ ਇਜ਼ ਮੈਜ਼ਰ ਇਨ ਮੇਗਾ ਹਰਟਸ ਐਂਡ ਗੀਗਾ ਹਰਟਸ ਡੀ। ਬਾਈਵਾਂ ਕੁਸ਼ਚਨ ਹੈਗਾ ਯੂਨੈਕਸ ਡੋਸ ਵਿੰਡੋਜ਼ ਆਰ ਐਗਜ਼ਾਮਪਲ ਆਫ ਓਪਰੇਟਿੰਗ ਸਿਸਟਮਸ ਠੀਕ ਹੈ ਜੀ ਏ। ਅਗਲਾ ਕੁਸ਼ਚਨ ਹੈਗਾ ਤੇਈਵਾਂ ਦਾ ਫਾਈਲ ਐਕਸਟੈਂਸ਼ਨ ਆਫ MS ਵਰਡ ਡਾਕੂਮੈਂਟ ਇਜ਼ ਬੀ DOCX ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਚੌਵੀਵਾਂ ਦਾ ਅਬਿਲਟੀ ਟੂ ਕੰਬਾਈਨ ਨੇਮ ਐਂਡ ਐਡਰੈਸ ਵਿਦ ਸਟੈਂਡਰਡ ਡਾਕੂਮੈਂਟ ਇਜ਼ ਕਾਲਡ ਸੀ ਮੇਲ ਮਰਜ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ 1 MB ਇਜ਼ ਇਕੁਅਲ ਟੂ ਬੀ 1024 KB ਠੀਕ ਹੈ ਜੀ। ਅਗਲਾ ਹੈਗਾ ਇੰਟਰਨੈਟ ਐਕਸਪਲੋਜ਼ਰ ਇਜ਼ ਅ ਟਾਈਪ ਆਫ ਡੈਸ਼ ਡੀ ਬਰਾਊਜ਼ਰ। ਸਤਾਈਵਾਂ ਦਾ ਜਰਨਲ ਪਰਪਸ ਕੰਪਿਊਟਰ ਆਰ ਦੋਸ ਦੈਟ ਕੈਨ ਬੀ ਅਡੋਪਟਡ ਟੂ ਕਾਊਂਟਲੈਸ ਯੂਜ਼ਰ ਸਿੰਪਲੀ ਬਾਈ ਚੇਂਜਿੰਗ ਇਟਸ ਇਹਦਾ ਆਂਸਰ ਹੈਗਾ ਸੀ ਪ੍ਰੋਗਰਾਮ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਦਾ ਮਾਈਕਰੋਸੋਫਟ ਵਿੰਡੋ ਇਜ਼ ਐਨ ਡੈਸ਼ ਹੈਗਾ ਏ ਓਪਰੇਟਿੰਗ ਸਿਸਟਮ। ਅਗਲਾ ਜੀ 29ਵਾਂ ਵਿੱਚ ਵਨ ਆਫ ਦਾ ਫੋਲੋਇੰਗ ਪ੍ਰੋਗਰਾਮ ਕੰਪਰੈਸ ਲਾਰਜ ਫਾਈਲ ਇਨ ਟੂ ਸਮਾਲਰ ਫਾਈਲ ਇਹਦਾ ਆਂਸਰ ਹੈਗਾ ਸੀ ਵਿਨਜ਼ਿਪ ਠੀਕ ਹੈ ਜੀ। ਅਗਲਾ 30ਵਾਂ ਕੁਸ਼ਚਨ ਹੈਗਾ ਵਿੱਚ ਟੈਗ ਇਜ਼ ਯੂਜ ਟੂ ਡਿਸਪਲੇ ਅ ਪਿਕਚਰ ਇਨ HTML ਪੇਜ ਇਹਦਾ ਆਂਸਰ ਹੈਗਾ BIMG ਠੀਕ ਹੈ ਜੀ। ਅਗਲਾ USB ਸਟੈਂਡਸ ਫੋਰ ਯੂਨੀਵਰਸਲ ਸੀਰੀਜ਼ ਬੱਸ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਯੂ ਸ਼ੁੱਡ ਚੂਜ਼ ਸਲੀਪ ਆਪਸ਼ਨ ਵੈਨ ਆਂਸਰ ਹੈਗਾ ਬੀ ਯੂ ਆਰ ਲਿਵਿੰਗ ਫੋਰ ਅ ਵੈਰੀ ਸ਼ੋਰਟ ਟਾਈਮ ਐਂਡ ਵਾਂਟ ਟੂ ਰਿਜ਼ਿਊਮ ਯੂਅਰ ਵਰਕ ਸ਼ੋਰਟਲੀ ਠੀਕ ਹੈ ਜੀ। ਅਗਲਾ 33ਵਾਂ ਕੁਸ਼ਚਨ ਹੈਗਾ ਵਿੱਚ ਮੋਡ ਲੋਡਸ ਮਿਨੀਮਲ ਸੈਟ ਆਫ ਡਰਾਈਵਰਸ ਵੈਨ ਸਟਾਰਟਿੰਗ ਵਿੰਡੋਜ਼ ਇਹਦਾ ਆਂਸਰ ਹੈਗਾ ਏ ਸੇਫ ਮੋਡ ਠੀਕ ਹੈ ਜੀ। ਅਗਲਾ 34ਵਾਂ ਕੁਸ਼ਚਨ ਹੈਗਾ ਵਿੱਚ ਪ੍ਰੋਟੋਕਾਲ ਇਜ਼ ਯੂਜ ਫੋਰ ਬਰਾਊਜ਼ਿੰਗ ਵੈਬਸਾਈਟ ਇਹਦਾ ਆਂਸਰ ਹੈਗਾ CHTTP ਠੀਕ ਹੈ ਜੀ। ਅਗਲਾ 35ਵਾਂ ਕੁਸ਼ਚਨ ਹੈਗਾ ਵਿੱਚ ਵਨ ਆਫ ਦਾ ਫੋਲੋਇੰਗ ਇਜ਼ ਨੋਟ ਅ ਬਰਾਊਜ਼ਰ ਇਹਦਾ ਆਂਸਰ ਹੈਗਾ ਡੀ ਹੈਗਾ ਗੂਗਲ ਠੀਕ ਹੈ ਜੀ। ਬਾਕੀ ਸਾਰੇ ਬਰਾਊਜ਼ਰ ਨੇ ਓਪੇਰਾ ਫਾਇਰਬੋਕਸ ਮੋਜ਼ੀਲਾ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਵਿੱਚ ਕਾਇੰਡ ਆਫ ਡਿਵਾਈਸ ਅਲਾਓ ਯੂਜ਼ਰ ਟੂ ਐਡ ਕੰਪੋਨੈਂਟ ਐਂਡ ਕੈਪੇਬਿਲਟੀ ਟੂ ਕੰਪਿਊਟਰ ਸਿਸਟਮ ਇਹਦਾ ਆਂਸਰ ਹੈਗਾ ਬੀ ਐਕਸਪੈਂਸ਼ਨ ਸਲੋਟਸ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਦਾ ਹਾਰਟ ਆਫ ਕੰਪਿਊਟਰ ਇਜ਼ ਕਾਲਡ CPU ਠੀਕ ਹੈ ਜੀ। ਅਗਲਾ 18ਵਾਂ ਕੁਸ਼ਚਨ ਹੈਗਾ ਵਿੱਚ ਵਨ ਆਫ ਦਾ ਫੋਲੋਇੰਗ ਇਜ਼ ਦਾ ਫਾਸਟੈਸਟ ਇਨ ਕੰਟੈਕਸਟ ਆਫ ਕੰਪਿਊਟਰ ਸਿਸਟਮ ਇਹਦਾ ਆਂਸਰ ਹੈਗਾ CPU ਰਜਿਸਟਰਸ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਅਨਦਰ ਟਰਮ ਫੋਰ ਮੇਨ ਮੈਮਰੀ ਇਜ਼ ਕਾਲਡ RAM ਠੀਕ ਹੈ ਜੀ। ਅਗਲਾ ਕੁਸ਼ਚਨ ਇਹ ਕਮਿਊਨੀਕੇਸ਼ਨ ਨੈਟਵਰਕ ਵਿੱਚ ਇਜ਼ ਯੂਜਡ ਬਾਈ ਲਾਰਜ ਔਰਗਨਾਈਜੇਸ਼ਨ ਓਰਿਜਨਲ ਗਲੋਬਲ ਏਰੀਆ ਇਜ਼ ਕਾਲਡ WAN ਮੈਨੂੰ ਤਾਂ ਦੁਬਾਰਾ ਰਿਪੀਟ ਹੋ ਰਿਹਾ ਕੁਸ਼ਚਨ ਠੀਕ ਹੈ ਜੀ। ਇੱਕ ਕੁਸ਼ਚਨ ਬਾਅਦ ਪਿੱਛੇ ਕਰ ਲਿਆ, ਹੁਣ ਅਗਲੀ ਸਲਾਈਡ 'ਤੇ ਆਪਾਂ ਜਾਂਦੇ ਹਾਂ ਠੀਕ ਹੈ ਜੀ। ਆਹ ਵਾਲੇ ਕੁਸ਼ਚਨ ਨਹੀਂ ਮਿਲਿਆ ਤਾਂ ਹੋ ਗਿਆ, ਇੱਕ ਦੁਬਾਰਾ ਦੇਖ ਲਓ। ਆਹ ਵਾਲੇ ਨਹੀਂ ਕੀਤੇ ਆਪਾਂ। ਵਿਦ ਵਿੱਚ ਵਨ ਆਫ ਦਾ ਫੋਲੋਇੰਗ ਵਿਊ ਯੂ ਕੈਨ ਸੀ ਐਜ਼ ਹਾਊ ਟੂ ਟੈਕਸਟ ਐਂਡ ਗ੍ਰਾਫਿਕਸ ਵਿਲ ਅਪੀਅਰ ਔਨ ਪ੍ਰਿੰਟਡ ਪੇਜ ਇਹਦਾ ਆਂਸਰ ਹੈਗਾ ਬੀ ਪ੍ਰਿੰਟ ਆਊਟ ਲੇਆਊਟ ਠੀਕ ਹੈ ਜੀ। ਅਗਲਾ ਡੈਸ਼ ਇਜ਼ ਅ ਕਲੈਕਸ਼ਨ ਆਫ ਪ੍ਰੀ ਡਿਫਾਈਨਡ ਡਿਜ਼ਾਈਨ ਐਲੀਮੈਂਟ ਐਂਡ ਕਲਰ ਸਕੀਮ ਇਹਦਾ ਆਂਸਰ ਹੈਗਾ ਡੀ ਥੀਮ। ਅਗਲਾ ਕੁਸ਼ਚਨ ਹੈਗਾ ਇਨ MS ਆਫਿਸ ਐਪਲੀਕੇਸ਼ਨਸ ਵਿੱਚ ਸੀਕੁਐਂਸ ਆਫ ਓਪਰੇਸ਼ਨ ਵਿਲ ਵਨ ਪਰਫੋਰਮ ਇਫ ਇਟ ਇਜ਼ ਨੀਡਿਡ ਟੂ ਮੂਵ ਅ ਬਲੋਕ ਆਫ ਟੈਕਸਟ ਫਰੋਮ ਵਨ ਪਲੇਸ ਟੂ ਅਨਦਰ ਇਹਦਾ ਹੈਗਾ ਸੀ ਕੱਟ ਐਂਡ ਪੇਸਟ ਠੀਕ ਹੈ ਜੀ। 54 ਕੁਸ਼ਚਨ ਹੈਗਾ ਵਿੱਚ ਆਫ ਦਾ ਫੋਲੋਇੰਗ ਇਜ਼ ਨੋਟ ਅ ਫੌਂਟ ਸਟਾਈਲ ਇਨ MS ਆਫਿਸ ਐਪਲੀਕੇਸ਼ਨ ਇਹਦਾ ਆਂਸਰ ਹੈਗਾ ਡੀ ਸੁਪਰ ਸਕ੍ਰਿਪਟ। 55ਵਾਂ ਕੁਸ਼ਚਨ ਹੈਗਾ ਇਨ MS Excel ਐਕਸੈਪਟ ਫੋਰ ਵਿੱਚ ਵਨ ਆਫ ਦਾ ਫੋਲੋਇੰਗ ਫੰਕਸ਼ਨਸ ਇਹ ਫਾਰਮੂਲਾ ਵਿਦ ਅ ਲੋਜੀਕਲ ਫੰਕਸ਼ਨ ਵੁੱਡ ਸ਼ੋ ਦਾ ਟਰੂ ਔਰ ਫਾਲਸ ਐਜ਼ ਅ ਰਿਜ਼ਲਟ ਇਹਦਾ ਆਂਸਰ ਹੈਗਾ ਬੀ ਇਫ ਠੀਕ ਹੈ ਜੀ। ਅਗਲਾ 56ਵਾਂ ਕੁਸ਼ਚਨ ਹੈਗਾ ਲੌਂਗ ਟੈਕਸਟ ਕੈਨ ਬੀ ਬ੍ਰੋਕਨ ਡਾਊਨ ਇਨ ਟੂ ਮੈਨੀ ਲਾਈਨਸ ਵਿਦ ਇਨ ਏ ਸੈਲ ਦਿਸ ਕੈਨ ਬੀ ਡਨ ਥਰੋ ਵਿੱਚ ਵਨ ਆਫ ਦਾ ਫੋਲੋਇੰਗ ਇਹਦਾ ਆਂਸਰ ਹੈਗਾ ਏ ਰੈਪ ਟੈਕਸਟ ਇਨ ਫੋਰਮੈਟ ਸੈਲਸ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਗੈਟਿੰਗ ਡਾਟਾ ਫਰੋਮ ਏ ਸੈਲ ਲੋਕੇਟਡ ਇਨ ਏ ਡਿਫਰੈਂਟ ਸ਼ੀਟ ਇਜ਼ ਕਾਲਡ ਇਹਦਾ ਆਂਸਰ ਹੈਗਾ ਬੀ ਰੈਫਰੈਂਸਿੰਗ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਵਟ ਡਜ਼ ਵੀ ਲੋਕਅਪ ਫੰਕਸ਼ਨ ਡੂ ਇਹਦਾ ਆਂਸਰ ਹੈਗਾ ਸੀ ਫਾਈਂਡ ਡੇਟਡ ਰਿਕਾਰਡਸ ਠੀਕ ਹੈ ਜੀ। ਮਾਫ਼ ਕਰਨਾ, ਕਈ ਕੁਸ਼ਚਨ ਵਿੱਚ ਰਿਪੀਟ ਵੀ ਹੋ ਰਹੇ ਨੇ ਠੀਕ ਹੈ ਜੀ। ਅਗਲਾ ਕੁਸ਼ਚਨ HTTP ਦੀ ਫੁੱਲ ਫਾਰਮ ਕੀ ਹੁੰਦੀ, ਹਾਈਪਰ ਟੈਕਸਟ ਟ੍ਰਾਂਸਫਰ ਪ੍ਰੋਟੋਕੋਲ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਵਿੱਚ ਵਨ ਆਫ ਦਾ ਫੋਲੋਇੰਗ ਇਜ਼ ਐਨ ਓਪਰੇਟਿੰਗ ਸਿਸਟਮ ਇਹਦਾ ਆਂਸਰ ਹੈਗਾ ਬੀ Windows 10 ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਵਟ ਇਜ਼ ਦਾ ਐਕਸਟੈਂਸ਼ਨ ਆਫ ਅ ਮਾਈਕਰੋਸੋਫਟ ਵਰਡ ਫਾਈਲ ਇਹਦਾ ਆਂਸਰ ਹੈਗਾ CD.DOC। ਅਗਲਾ 29ਵਾਂ ਕੁਸ਼ਚਨ ਹੈਗਾ ਜੀ ਜੇ ਕਲਰਕ ਨੇ ਕਈਆਂ ਨੂੰ ਮੇਲ ਭੇਜਣੀ ਤਾਂ ਕੀ ਕਰੂਗਾ, ਉਹਦਾ ਆਂਸਰ ਹੈਗਾ ਬੀ ਮੇਲ ਮਰਜ ਠੀਕ ਹੈ ਜੀ। ਅਗਲਾ ਕੁਸ਼ਚਨ ਹੈਗਾ ਇਨ ਆਰਡਰ ਟੂ ਸੇਫ ਗਾਰਡ ਯੂਅਰ ਕੰਪਿਊਟਰ ਸਿਸਟਮ ਅਗੇਂਸਟ ਵਾਇਰਸ ਅਟੈਕਸ ਵਿੱਚ ਵਨ ਆਫ ਦਾ ਫੋਲੋਇੰਗ ਮਸਟ ਬੀ ਇੰਸਟਾਲ ਇਹਦਾ ਆਂਸਰ ਹੈਗਾ ਸੀ ਐਂਟੀਵਾਇਰਸ ਸੋਫਟਵੇਅਰ ਠੀਕ ਹੈ ਜੀ। ਅਤੇ ਸਾਡਾ ਅਗਲਾ ਕੁਸ਼ਚਨ ਹੈਗਾ ਹੈ ਵਿੱਚ ਵਨ ਆਫ ਦਾ ਫੋਲੋਇੰਗ ਇਜ਼ ਯੂਨਿਟ ਇਜ਼ ਯੂਜ ਟੂ ਮੈਦਰ ਸਾਊਂਡ ਲੈਵਲ ਡੈਸੀਬਲਸ ਠੀਕ ਹੈ ਜੀ।
ਅਗਲਾ ਕੁਸਚਨ ਹੈਗਾ ਇਨ ਮੈਥਮੈਟਿਕਸ ਐਂਡ ਕੰਪਿਊਟਿੰਗ ਹੈਕਸਾਡੈਸੀਮਲ ਇਜ਼ ਏ ਪੋਜੀਸ਼ਨ ਨੰਬਰ ਸਿਸਟਮ ਵਿਦ ਰੇਡੀਐਕਸ ਔਰ ਬੇਸ ਆਫ 16 ਡੀ 72 ਕੁਸਚਨ ਹੈਗਾ ਵਾਈਲ ਟ੍ਰਾਂਜੈਕਟਿੰਗ ਔਨ ਦਾ ਫਾਈਨੈਂਸ਼ੀਅਲ ਇੰਸਟੀਟਿਊਟ ਵੈਬਸਾਈਟ ਵੀ ਸੀ ਅ ਗ੍ਰੀਨ ਕਲਰ ਲੋਕ ਇਨ ਦਾ ਬਰਾਊਜ਼ਰ ਕਲਿੱਕ ਔਨ ਦਿਸ ਲੋਕ ਰਿਵੀਲਸ ਆਨਸਰ ਹੈਗਾ ਏ ਆਨਸਰ ਹੈਗਾ ਏ ਆਪਸ਼ਨ ਡਿਜੀਟਲ ਸਰਟੀਫਿਕੇਟ ਆਈਡੈਂਟੀਫਾਈ ਬਾਏ ਥਰਡ ਪਾਰਟੀ ਠੀਕ ਹੈ ਜੀ ਹੁਣ ਅਸੀਂ ਆਪਣੇ ਅਗਲੇ ਕੁਸਚਨ ਵੱਲ ਜਾਂਦੇ ਹਾਂ ਸਾਡਾ ਅਗਲਾ ਕੁਸਚਨ ਹੈਗਾ ਥੀਸਰਸ ਟੂਲ ਇਨ ਐਮ ਐਸ ਵਰਡ ਇਜ਼ ਯੂਜ਼ ਫੋਰ ਸਿਨੋਨਮਸ ਐਂਡ ਅਨਟੋਨਮਸ ਵਰਡ ਸੀ ਆਨਸਰ ਠੀਕ ਹੈ ਜੀ ਅਗਲਾ 74ਵਾਂ ਕੁਸਚਨ ਇਨ ਮਾਈਕਰੋਸੋਫਟ ਐਕਸਲ ਵਿੱਚ ਵਨ ਆਫ ਦਾ ਫੋਲੋਇੰਗ ਟੂਲਸ ਅਲਾਓ ਟੂ ਐਕਸਟ੍ਰੈਕਟ ਦਾ ਸਿਗਨੀਫਿਕੈਂਸ ਫਰੋਮ ਏ ਲਾਰਜ ਡਿਟੇਲ ਡਾਟਾ ਸੈੱਟ ਐਂਡ ਆਨਸਰ ਹੈਗਾ ਸੀ ਪਿਵਟ ਟੇਬਲ ਠੀਕ ਹੈ ਜੀ ਅਗਲਾ ਕੁਸਚਨ ਹੈਗਾ ਇਹ ਪੀਸ ਆਫ ਆਇਰਨ ਔਰ ਇਮੇਜ ਔਨ ਏ ਵੈਬ ਪੇਜ ਐਸੋਸੀਏਟਡ ਵਿਦ ਅਨਦਰ ਵੈਬ ਪੇਜ ਇਜ਼ ਕਾਲਡ ਏ ਯੂ ਆਰ ਐਲ ਠੀਕ ਹੈ ਜੀ ਅਗਲਾ 54ਵਾਂ ਕੁਸਚਨ ਹੈਗਾ ਵਟ ਵੁੱਡ ਵਨ ਕਾਲ ਦਾ ਚਾਰਟ ਦੈਟ ਸ਼ੋ ਦਾ ਪ੍ਰਪੋਰਸ਼ਨ ਆਫ ਹਾਊ ਵਨ ਔਰ ਮੋਰ ਡਾਟਾ ਐਲੀਮੈਂਟ ਰਿਲੇਟ ਟੂ ਅਨਦਰ ਡਾਟਾ ਐਲੀਮੈਂਟ ਇਹਦਾ ਆਨਸਰ ਹੈਗਾ ਸੀ ਪਾਈ ਚਾਰਟ ਠੀਕ ਹੈ ਜੀ ਅਗਲਾ 55ਵਾਂ ਕੁਸਚਨ ਹੈਗਾ ਵਟ ਇਜ਼ ਦਾ ਕਰੈਕਟ ਐਸੋਸੀਏਸ਼ਨ ਬਿਟਵੀਨ ਹਾਰਡਵੇਅਰ ਕੰਪੋਨੈਂਟ ਐਂਡ ਕੰਪਿਊਟਰ ਫੰਕਸ਼ਨ ਇਹਦਾ ਆਨਸਰ ਹੈਗਾ ਬੀ ਮਾਊਸ ਇਨਪੁੱਟ ਠੀਕ ਹੈ ਜੀ ਅਗਲਾ 56ਵਾਂ ਕੁਸਚਨ ਹੈਗਾ ਇਨ ਆਰਡਰ ਟੂ ਮੂਵ ਦਾ ਬੋਟਮ ਆਫ ਏ ਡਾਕੂਮੈਂਟ ਵਿਚ ਵਨ ਆਫ ਦਾ ਫੋਲੋਇੰਗ ਸ਼ੁੱਡ ਬੀ ਪ੍ਰੈਸਡ 55ਵਾਂ ਕੁਸਚਨ ਹੈਗਾ ਇਨ ਆਰਡਰ ਟੂ ਮੂਵ ਟੂ ਦਾ ਬੋਟਮ ਆਫ ਏ ਡਾਕੂਮੈਂਟ ਵਿਚ ਵਨ ਆਫ ਦਾ ਫੋਲੋਇੰਗ ਸ਼ੁੱਡ ਬੀ ਪ੍ਰੈਸਡ ਇਹਦਾ ਆਨਸਰ ਹੈਗਾ ਏ ਕੰਟਰੋਲ ਪਲੱਸ ਐਂਡ ਕੀ 57ਵਾਂ ਕੁਸਚਨ ਹੈਗਾ ਵਿਚ ਵਨ ਅਮੰਗਸ ਦਾ ਫੋਲੋਇੰਗ ਇਜ਼ ਯੂਜ਼ ਟੂ ਅਸੈਸ ਦਾ ਵਰਲਡ ਵਾਈਡ ਵੈਬ ਇਹਦਾ ਆਨਸਰ ਹੈਗਾ ਏ ਬਰਾਊਜ਼ਰਸ ਠੀਕ ਹੈ ਜੀ ਅਗਲਾ 58ਵਾਂ ਕੁਸਚਨ ਹੈਗਾ ਇਹ ਵਾਇਰਲੈਸ ਨੈਟਵਰਕ ਯੂਜ ਡੈਸ਼ ਵੇਵਸ ਟੂ ਟਰਾਂਸਮਿਟ ਸਿਗਨਲਸ ਇਹਦਾ ਆਨਸਰ ਹੈਗਾ ਰੇਡੀਓ ਠੀਕ ਹੈ ਜੀ ਅਗਲਾ 59 ਇੱਕ ਜਿਹੜੀ ਸੀ ਡੀ ਰੋਮ ਹੁੰਦਾ ਹੈ ਉਹਦੀ ਸਟੋਰੇਜ ਕਿੰਨੀ ਹੁੰਦੀ ਹੈ ਉਹਦੀ ਹੁੰਦੀ 680 MB ਠੀਕ ਹੈ ਸੀ ਅਗਲਾ ਕੁਸਚਨ ਹੈਗਾ ਇਨ ਮਾਈਕਰੋਸੋਫਟ ਵਰਡ ਵਿੱਚ ਆਫ ਦਾ ਫੋਲੋਇੰਗ ਇਜ਼ ਨੋਟ ਅ ਟ੍ਰਾਂਜੀਸ਼ਨ ਇਫੈਕਟ ਇਹਦਾ ਆਨਸਰ ਹੈਗਾ ਏ ਬਲਿੰਕਸ ਡਾਇਗਨਲ ਠੀਕ ਹੈ ਜੀ ਅਗਲਾ 42ਵਾਂ ਕੁਸਚਨ ਇਹ ਪਰਸਨਲ ਵੈਬ ਪੇਜ ਦੈਟ ਟਾਈਪਿਕਲੀ ਕੰਟੇਨ ਏ ਸੀਰੀਜ਼ ਆਫ ਕ੍ਰੋਨੋਲੋਜੀਕਲ ਐਂਟਰੀਜ਼ ਬਾਏ ਇਟਸ ਆਥਰ ਐਂਡ ਲਿੰਕ ਟੂ ਰਿਲੇਟਡ ਵੈਬ ਪੇਜ ਇਜ਼ ਕਾਲਡ ਬੀ ਬਲੌਗ ਠੀਕ ਹੈ ਜੀ 43ਵਾਂ ਹੈਗਾ ਇਨ ਡਾਟਾ ਬੇਸਿਸ ਏ ਵਰਚ ਰਿਲੇਸ਼ਨ ਕੰਪੋਜ ਆਫ ਕੋਲਮ ਫਰੋਮ ਵਨ ਔਰ ਮੋਰ ਰਿਲੇਟਡ ਰਿਲੇਸ਼ਨ ਇਜ਼ ਕਾਲਡ ਵਿਊ ਹੁਣ ਸਾਡਾ 44ਵਾਂ ਕੁਸਚਨ ਹੈਗਾ ਇਨ ਕੰਪਿਊਟਰ ਨੈਟਵਰਕਿੰਗ ਐਫ ਟੀ ਪੀ ਇਜ਼ ਐਕਰੋਨਮ ਆਫ ਡੈਸ਼ ਇਹਦਾ ਆਨਸਰ ਹੈਗਾ ਏ ਫਾਈਲ ਟ੍ਰਾਂਸਫਰ ਪ੍ਰੋਟੋਕੋਲ ਅਗਲਾ 45ਵਾਂ ਇਨ ਐਮ ਐਸ ਵਰਡ ਵਿੱਚ ਫੀਚਰ ਹੈਲਪ ਯੂ ਟੂ ਇਨਸਰਟ ਦਾ ਕੰਟੈਂਟ ਆਫ ਦਾ ਕਲਿੱਪਬੋਰਡ ਐਜ਼ ਟੈਕਸਟ ਵਿਦਆਊਟ ਐਨੀ ਫੋਰਮੈਟਿੰਗ ਇਹਦਾ ਆਨਸਰ ਮੈਨੂੰ ਸੀ ਲੱਗ ਰਿਹਾ ਮੈਂ ਸ਼ੋਰ ਨਹੀਂ ਗਾ ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਜ਼ਰੂਰ ਕਮੈਂਟ ਕਰਦੇ ਆ ਠੀਕ ਹੈ ਜੀ ਕਮੈਂਟ ਸੈਕਸ਼ਨ 'ਚ ਤਾਂ ਕੁਛ ਨਹੀਂ ਇਨ ਐਮ ਐਸ ਐਕਸਲ ਯੂ ਕੈਨ ਆਟੋ ਫਿਟ ਦਾ ਵਿਡਥ ਆਫ ਕੋਲਮ ਬਾਏ ਇਹਦਾ ਆਨਸਰ ਹੈਗਾ ਸੀ ਡਬਲ ਕਲਿੱਕਿੰਗ ਔਨ ਦਾ ਕੋਲਮ ਰਾਈਟ ਬਾਰਡਰ ਔਨ ਦਾ ਕੋਲਮ ਹੈਡਰ ਠੀਕ ਹੈ ਜੀ 47ਵਾਂ ਕੁਸਚਨ ਹੈਗਾ ਦ ਹਾਰਟ ਐਂਡ ਦ ਨਰਵ ਸੈਂਟਰ ਆਫ ਅ ਕੰਪਿਊਟਰ ਇਜ਼ ਇਟਸ ਸੀ ਪੀ ਯੂ ਠੀਕ ਹੈ ਜੀ 48ਵਾਂ ਕੁਸਚਨ ਹੈਗਾ ਇਹ ਸੋਫਟਵੇਅਰ ਦੈਟ ਅਲਾਊਜ਼ ਅ ਯੂਜ਼ਰ ਟੂ ਟੈਸਟ ਇਟ ਫੋਰ ਐਨ ਇਨੀਸ਼ੀਅਲ ਟ੍ਰੇਲ ਪੀਰੀਅਡ ਐਟ ਨੋ ਚਾਰਜਿਸ ਇਹਦਾ ਆਨਸਰ ਹੈਗਾ ਏ ਸ਼ੇਅਰਵੇਅਰ ਠੀਕ ਹੈ ਜੀ 49ਵਾਂ ਕੁਸਚਨ ਹੈਗਾ ਕਰੈਕਟ ਐਚ ਟੀ ਐਮ ਐਲ ਟਾਰਗੇਟ ਫੋਰ ਦ ਲਾਰਜਸਟ ਸੈਟਿੰਗ ਇਹਦਾ ਆਨਸਰ ਹੈਗਾ ਡੀ ਸਲੈਸ਼ ਐਚ ਸਲੈਸ਼ ਵਨ ਠੀਕ ਹੈ ਜੀ 50ਵਾਂ ਕੁਸਚਨ ਹੈਗਾ ਯੂਨੀਕ ਐਡਰੈਸ ਆਫ ਵੈਬ ਪੇਜ ਔਨ ਵੈਬਸਾਈਟ ਇਜ਼ ਕਾਲਡ ਯੂ ਆਰ ਐਲ ਠੀਕ ਹੈ ਜੀ ਅਗਲਾ ਕੁਸਚਨ ਹੈਗਾ ਇਨ ਮਾਈਕਰੋਸੋਫਟ ਪਾਵਰ ਪੁਆਇੰਟ ਦਾ ਪਾਵਰ ਪੁਆਇੰਟ ਵਿਊ ਦੈਟ ਡਿਸਪਲੇ ਓਨਲੀ ਟੈਕਸਟ ਇਜ਼ ਇਹਦਾ ਆਨਸਰ ਹੈਗਾ ਡੀ ਆਊਟਲਾਈਨ ਵਿਊ ਠੀਕ ਹੈ ਜੀ ਅਗਲਾ ਈ ਕਮਰਸ ਇਜ਼ ਵਟ ਇਹਦਾ ਆਨਸਰ ਹੈਗਾ ਬੀ ਐਨ ਇਹਦਾ ਆਨਸਰ ਹੈਗਾ ਏ ਐਨ ਇਲੈਕਟ੍ਰੀਕਲ ਐਨ ਇਲੈਕਟ੍ਰੀਕੋਨਿਕਲੀ ਮੈਡੀਏਟਡ ਕਮਿਊਨੀਕੇਸ਼ਨ ਬਿਟਵੀਨ ਐਨ ਔਰਗਨਾਈਜੇਸ਼ਨ ਐਂਡ ਇਟਸ ਸਟੇਕ ਹੋਲਡਰ ਠੀਕ ਹੈ ਜੀ ਇਹਦਾ ਆਨਸਰ ਹੈਗਾ ਏ ਠੀਕ ਹੈ ਜੀ 43ਵਾਂ ਇਨ ਕੰਟੈਕਸਟ ਆਫ ਡਾਟਾਬੇਸਿਸ ਐਸਿਡ ਟੈਸਟ ਇੰਪਲਾਈ ਟ੍ਰਾਂਜੈਕਸ਼ਨ ਸ਼ੁੱਡ ਹੋਲਡ ਫੋਲਿੰਗ ਪ੍ਰੋਪਰਟੀਜ਼ ਇਹਨਾਂ ਆਨਸਰ ਹੈਗਾ ਡੀ ਆਟੋਮਿਸਿਟੀ ਕੰਸਿਸਟੈਂਸੀ ਆਈਸੋਲੇਸ਼ਨ ਐਂਡ ਡੋਰੇਬਿਲਟੀ ਅਗਲਾ ਕੁਸਚਨ ਹੈਗਾ ਲੈਨ ਦੀ ਫੁੱਲ ਫੋਰਮ ਇਹਨਾਂ ਹੈਗਾ ਡੀ ਲੋਕਲ ਏਰੀਆ ਨੈਟਵਰਕ ਠੀਕ ਹੈ ਜੀ ਅਗਲਾ ਕੁਸਚਨ 45ਵਾਂ ਹੈਗਾ ਇਨ ਐਮ ਐਸ ਵਰਡ ਵਿੱਚ ਆਫ ਦਾ ਫੋਲੋਇੰਗ ਇਜ਼ ਨੋਟ ਅਸੈਂਸ਼ਲ ਕੰਪੋਨੈਂਟ ਟੂ ਪਰਫੋਰਮ ਏ ਮੇਲ ਮਰਜ ਆਪਸ਼ਨ ਇਹਨਾਂ ਆਨਸਰ ਹੈਗਾ ਜੀ ਡੀ ਵਰਲਡ ਫੀਲਡਸ ਠੀਕ ਹੈ ਜੀ ਅਤੇ ਸਾਡਾ ਹੁਣ ਅਗਲਾ ਕੁਸਚਨ ਹੈਗਾ ਹੈ ਜੀ ਵਿਚ ਫੰਕਸ਼ਨ ਵੁੱਡ ਯੂ ਯੂਜ਼ ਟੂ ਐਂਟਰ ਕਰੰਟ ਡੇਟ ਐਂਡ ਟਾਈਮ ਇਨ ਐਕਸਲ ਵਰਕਸ਼ੀਟ ਸੈੱਲ ਇਹਦਾ ਆਨਸਰ ਹੈਗਾ ਬੀ ਨਾਓ ਠੀਕ ਹੈ ਜੀ 47ਵਾਂ ਕੁਸਚਨ ਵਟ ਇਜ਼ ਅ ਸਪੈਸ਼ਲਾਈਜ਼ ਸੋਫਟਵੇਅਰ ਪ੍ਰੋਗਰਾਮ ਦੈਟ ਅਲਾਓਜ਼ ਇਨਪੁੱਟ ਐਂਡ ਆਊਟਪੁੱਟ ਡਿਵਾਈਸਿਸ ਟੂ ਕਮਿਊਨੀਕੇਟ ਵਿਦ ਦ ਰੈਸਟ ਆਫ ਕੰਪਿਊਟਰ ਸਿਸਟਮ ਇਹਦਾ ਆਨਸਰ ਹੈਗਾ ਡੀ ਡਿਵਾਈਸ ਡਰਾਈਵਰ ਠੀਕ ਹੈ ਜੀ ਅਗਲਾ 48ਵਾਂ ਕੁਸਚਨ ਇਹ ਕੰਡੀਸ਼ਨ ਦੈਟ ਇਜ਼ ਕੋਜ ਬਾਏ ਰਨ ਟਾਈਮ ਐਰਰ ਇਨ ਏ ਕੰਪਿਊਟਰ ਪ੍ਰੋਗਰਾਮ ਇਜ਼ ਨੋਨ ਐਜ਼ ਐਕਸੈਪਸ਼ਨ ਡੀ ਅਗਲਾ 49 ਵਿੱਚ ਆਫ ਦਾ ਫੋਲੋਇੰਗ ਇਜ਼ ਨੋਟ ਟਰੂ ਇਹਨਾਂ ਸਰ ਸੀ ਏ ਐਸ ਸੀ ਡਬਲ ਆਈ ਮੀਨਸ ਅਮੈਰੀਕਨ ਸਟੈਂਡਰਡ ਕੋਡ ਫੋਰ ਇੰਟਰਨੈਸ਼ਨਲ ਇੰਟਰਚੇਂਜ ਠੀਕ ਹੈ ਜੀ ਅਤੇ ਹੁਣ ਅਸੀਂ ਆਪਣੇ ਅਗਲੇ ਕੁਸਚਨ ਨੂੰ ਵਧਦੇ ਸਾਡਾ ਅਗਲਾ ਕੁਸਚਨ ਹੈਗਾ ਹੈ
In Microsoft PowerPoint, dash are the boxes dotted border that contain content and reside within a slide layout. Then answer is C, placeholders. ठीक है जी. अगला 42 members of this site spend hours suffering pages, checking out other members and exchanging messages, and they reveal a great deal of information about themselves. Then answer is C, social networking. ठीक है जी. अगला 43 क्वेश्चन, द पर्पस ऑफ द प्राइमरी की इन ए डेटाबेस इज टू, आंसर का बी, यूनिकली आइडेंटिफाई अ रिकॉर्ड. ठीक है जी. 44 अगेन, कंप्यूटर नेटवर्किंग वैन स्टैंड फॉर टी, वाइड एरिया नेटवर्क. ठीक है जी. अगला 45 क्वेश्चन, इन वर्ड प्रोसेसिंग एंड डेस्कटॉप पब्लिशिंग द टर्म पोर्ट्रेट एंड लैंडस्केप रेफर टू पेज ओरिएंटेशन, आंसर का बी. ठीक है जी. अगला क्वेश्चन है, इन एमएस एक्सेल द फॉर्मूला यूज्ड टू कैलकुलेट द एवरेज वे ऑफ वैल्यू फ्रॉम द सेल C1 टू C10 इज, आंसर रहेगा सी, एवरेज C1/C10. ठीक है जी, सी. अगला 47, द टाइप ऑफ सॉफ्टवेयर इज डिजाइन फॉर यूजर हु वांट टू कस्टमाइज द प्रोग्राम, दे यूज ओपन सोर्स सॉफ्टवेयर. ठीक है जी. अगला क्वेश्चन है, इन सॉफ्टवेयर इंजीनियरिंग साइट फॉर अल्फा टेस्टिंग इज ए, सॉफ्टवेयर कंपनी. अगला 49, वे फाइल फॉर्मेट इज एसोसिएटेड विद व्हाट टाइप ऑफ फाइल्स, आंसर का बी, साउंड. ठीक है जी. अगला 50, दिस टेक्नोलॉजी इज यूज्ड टू मेजर एंड एनालाइज ह्यूमन बॉडी कैरेक्टरिस्टिक्स फॉर ऑथेंटिकेशन पर्पस, आंसर का बी, बायोमेट्रिक्स. ठीक है जी. अगला क्वेश्चन है साडा, इन माइक्रोसॉफ्ट पावर पॉइंट प्रेजेंटेशन डिजाइन रेगुलेट द फॉर्मेटिंग एंड लेआउट फॉर द साइड एंड आर कॉमनली कॉल्ड बी टेम्पलेट्स. ठीक है जी. अगला 42, व्हाट टाइप ऑफ कमर्स अकर व्हेन ए बिजनेस सेल इट्स प्रोडक्ट ओवर द इंटरनेट टू अदर बिजनेस, आंसर है ए, B2B. ठीक है जी. अगला 43, ए सॉफ्टवेयर सिस्टम दैट इनेबल द यूजर टू डिफाइन, क्रिएट, स्टोर, मॉडिफाई, मेंटेन एंड एक्सट्रैक्ट इंफॉर्मेशन फ्रॉम द डेटाबेस एंड प्रोवाइड्स कंट्रोल एक्सेस टू द डेटाबेस इज कॉल्ड DBMS. ठीक है जी. अगला 44, इन इंटरनेट टर्मिनोलॉजी HTTP रेफर टू हाइपर टेक्स्ट ट्रांसफर प्रोटोकॉल. ठीक है जी. अगला 45 क्वेश्चन है, ए डैश इज ए स्मॉल प्रोग्राम दैट हेल्प टू ऑटोमेट ए फ्रीक्वेंटली यूज सीरीज ऑफ कमांड इन मोस्ट प्रोडक्टिविटी सॉफ्टवेयर टूल्स, आंसर का ए, माइक्रो. ठीक है जी. 46 क्वेश्चन है, इन एमएस एक्सेल द फॉर्मूला यूज टू कैलकुलेट द सम ऑफ वैल्यू फ्रॉम सेल C1 टू C10, आंसर का सी, सम, सी, C10. ठीक है जी. अगला 47, डैश आर यूज फॉर मैन्युफैक्चरिंग CPU चिप्स यूज इन ए कंप्यूटर, इन आंसर है सी, सेमीकंडक्टर सिलिका. ठीक है जी. अगला साडा क्वेश्चन होने है, इन सॉफ्टवेयर डेवलपमेंट द टर्म पैरेलल रन रेफर टू, आंसर है सी, द कंकरेंट ऑपरेशन ऑफ एक्सिस्टिंग सिस्टम एंड द न्यू सिस्टम. ठीक है जी. अगला 49, डैश इज अ टाइप ऑफ मेमोरी सर्किट दैट होल्ड द कंप्यूटर स्टार्टअप रूटीन, आंसर है सी, रोम. ठीक है जी. अगला 50 क्वेश्चन है, 17 इंच कंप्यूटर मॉनिटर इंप्लाइज दैट, आंसर है डी, द डायगोनल अक्रॉस द स्क्रीन इज 17 इंचेस. ठीक है जी. अगला क्वेश्चन है, इन माइक्रोसॉफ्ट पावर पॉइंट द बेस्ट वे टू इंसर्ट ए न्यू स्लाइड इन ए प्रेजेंटेशन इज टू, यूज द आंसर का डी, स्लाइड सॉर्टर व्यू. ठीक है जी. अगला 42, बिकॉज ई कॉमर्स इज अनबिशियस इट रिड्यूसेस ट्रांजैक्शन कॉस्ट, बी. अगला 43, द लैंग्वेज विच हैज़ रिसेंटली बिकम द डी फैक्टो स्टैंडर्ड फॉर इंटरफेसिंग एप्लीकेशन प्रोग्राम रिलेशनल डेटाबेस सिस्टम, आंसर का बी, SQL. ठीक है जी. अगला 44, फुल फॉर्म पूछिए URL दें दी यूनिफॉर्म रिसोर्सेज लोकेटर. ठीक है जी. अगला 45 का, MS Word which of the following help to reduce spelling error, and answer is B, autocorrect. ठीक है जी. अगला है, formula in MS Excel start with, answer is B, equal to. ठीक है जी. अगला क्वेश्चन है 47, which of the following list memory types from highest to lowest, and answer is C, register, L2 cache, main memory, secondary storage. ठीक है जी. अगला 48 है, for each instruction of a program in the memory the CPU go through है, and answer is C, fetch, decode, execute sequence. ठीक है जी. 49, your roommate want to regain peak performance on her computer disk, you suggest he uses a dash utility to rearrange the file on a disk so that they are stored in continuous cluster, and answer ka a, defragmentation. ठीक है जी. 50 ka, which of the following is responsible for the management and coordination of activity and sharing of resources of computer, answer ka c, operating system.